ਮੇਰੀ ਫੁੱਲਾਂ ਵਾਲੀ ਕੁੜਤੀ ਹੋਈ ਵੱਖੀਆਂ ਤੋਂ ਤੰਗ ਵੇ ਹਾਂ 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 ਵਾਹ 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 ਸੁਭਾਨ ਅੱਲਾਹ ਮੇਰੀ ਫੁੱਲਾਂ ਵਾਲੀ ਕੁੜਤੀ ਹੋਈ ਵੱਖੀਆਂ ਤੋਂ ਤੰਗ ਵੇ ਲਾਈਨ ਹੀ ਕਮਾਲ ਹੈ ਮੂੰਹ ਤੇ ਦੇਖੋ ਕਿੰਨਾ ਕਿੰਨਾ ਜ਼ੰਗ ਵੇ ਕੀ ਬੀਵੀ ਕੋਲੋਂ ਡਰ ਲੱਗਦਾ ਏ ਆਹਾ ਹਾ ਬੀਵੀ ਕੋਲੋਂ ਡਰ ਲੱਗਦਾ ਏ ਕੀ ਬਾਤ ਤੁਹਾਨੂੰ ਉਹਨੂੰ ਲੱਗਦਾ ਹੋਣਾ ਭੁੱਲ ਗਿਆ ਏ ਪਿਛਲੇ ਸਾਲ ਮੈਂ ਨਹਾਤਾ ਨਹੀਂ ਸੀ ਬਹੁਤ ਜਦ ਤਿਕਰ ਇਸ ਠੰਡ ਨਹੀਂ ਜਾਣਾ ਮੈਂ ਨਹੀਂ ਨਹਾਉਣਾ ਵਾਹ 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 ਕਿਆ ਕਹਿਣੇ ਕਿਆ ਕਹਿਣੇ ਆਪਕੀ ਜਿਲਦ ਹੀ ਬਤਾ ਰਹੀ ਹੈ ਕਿ ਮੈਂ ਨਹੀਂ ਨਹਾਉਣਾ ਨਹੀਂ ਨਹਾਤੇ ਜੀ ਆਪ ਜਿੱਦ ਘਰ ਬੈਠੇ ਤੂੰ ਅੱਜ ਇੱਥੋਂ ਸੁੱਕਾ ਨਹੀਂ ਜਾਣਾ ਤੈਨੂੰ ਮੈਂ ਆਪਣੇ ਹੱਥੀ ਨਵਾਉਣਾ ਕਾਕਲੇ ਮੁਸ਼ਕਿਲ ਜੜੀ ਬੂਟੀ ਸਮਝ ਜਦੋਂ ਕਬਾੜ ਦੇ ਵਿੱਚ ਸ਼ਾਇਰੀ ਆਉਂਦੀ ਹੈ ਨਾ ਕਿਸੇ ਦਾ ਫਿਕਰ ਅੱਗੇ ਪਾਟਾ ਹੁੰਦਾ ਕਿਸੇ ਦਾ ਪਿੱਛੇ ਪਾਟਾ ਹੁੰਦਾ ਕਿਸੇ ਦੀ ਨਜ਼ਮ ਇੱਧਰ ਹੋਈ ਹੁੰਦੀ ਇਹ ਸਾਰੀਆਂ ਜੋੜ ਕੇ ਪੇਸ਼ ਕਰਦੇ ਨੇ ਬੜੀ ਮਿਹਰਬਾਨੀ ਆਹੋ ਕੱਲ ਇਹਦੇ ਲਾਏ ਸਨ ਤੇ ਇਹਨੂੰ ਕਹਿ ਕੇ ਗਏ ਸਨ ਕੋ ਹਯਾ ਕਰ ਅਸਲਾਮ ਅਲੈਕੁਮ ਨਾਜ਼ਰੀਨ ਤੁਸੀਂ ਦੇਖ ਰਹੇ ਹੋ ਅਲਬੇਲਾ ਟੀਵੀ ਅੱਜ ਮੈਂ ਕੁਛ ਸ਼ਾਇਰਾਂ ਦੀ ਬੈਠਕ ਕੀਤੀ ਹੈ ਔਰ ਮੇਰੀ ਆਪਣੀ ਬੈਠਕ 'ਚ ਬੈਠੇ ਨੇ ਅਤੇ ਮੈਂ ਅੱਜ ਪਹਿਲੀ ਵਾਰੀ ਇਹਨਾਂ ਦੀ ਬੈਠਕ 'ਚ ਬਹਿ ਰਿਹਾ ਸ਼ਾਇਰ ਮੁਲਕ ਦਾ ਅਸਾਸਾ ਹੁੰਦੇ ਨੇ ਅਤੇ ਅੱਜ ਪਾਕਿਸਤਾਨ ਦੇ ਨਾਮਵਾਰ ਸ਼ਾਇਰ ਤਾਂ ਨਹੀਂ ਤੁਸੀਂ ਇਹਨਾਂ ਨੂੰ ਕਹਿ ਸਕਦੇ ਇਹਨਾਂ ਦੇ ਸਮਝੋ ਕਿ ਬੜੇ ਅੱਛੇ ਸ਼ਾਇਰ ਵੀ ਨਹੀਂ ਲੇਕਿਨ ਮੈਂ ਅੱਜ ਦਾਅਵਤ ਦਿੱਤੀ ਹੈ ਉਹ ਸ਼ਾਇਰ ਨੂੰ ਜਿਨ੍ਹਾਂ ਨੂੰ ਤੁਸੀਂ ਕਦੀ ਵੀ ਨਹੀਂ ਸੁਣਿਆ 10 ਕਿਤਾਬਾਂ ਦੇ ਰਾਈਟਰ ਨੇ ਜਿਹੜੀਆਂ ਅੱਜ ਵੀ ਪਬਲਿਸ਼ਰ ਕੋ ਪਈਆਂ ਨੇ ਪੈਸਿਆਂ ਦੀਆਂ ਵਜ੍ਹਾ ਤੋਂ ਨਹੀਂ ਚੁੱਕ ਸਕੇ ਜਿਸ ਤਰ੍ਹਾਂ ਹੀ ਇਹਨਾਂ ਕੋਲ 100-50 ਹੁੰਦਾ ਹੈ ਵਿੱਚ ਇੱਕ ਸਫ਼ਾ ਪਾੜ ਕੇ ਲੈ ਆਉਂਦੇ ਨੇ ਅੱਜ ਉਹ ਹੀ ਸਫ਼ਾ ਲੈ ਕੇ ਸਾਡੇ ਪ੍ਰੋਗਰਾਮ 'ਚ ਹਾਜ਼ਰ ਹੋਏ ਨੇ ਅਤੇ ਇਹਨਾਂ ਨੂੰ ਤੁਸੀਂ ਸੁਣਨਾ ਚਾਹੀਦਾ ਹੈ ਸੁਣੋ ਦੇਖੋ ਤੁਸੀਂ ਮਹਿੰਦੀ ਹਸਨ ਦਾ ਗਾਣਾ ਸੁਣ ਲੈਂਦੇ ਹੋ ਮੈਡਮ ਨੂਰਜਾਂ ਦੀ ਗਜ਼ਲ ਸੁਣ ਲੈਂਦੇ ਹੋ ਅਤੇ ਕਿਸੇ ਦਾ ਲਹਿਣਾ ਦੇਣਾ ਹੋਵੇ ਉਹਦੇ ਕੋਲੋਂ ਗਾਲਾਂ ਵੀ ਸੁਣ ਲੈਂਦੇ ਹੋ ਮੁਹੱਲੇ ਦੇ ਵਿੱਚੋਂ ਲੰਘਦਾ ਸਬਜ਼ੀ ਵਾਲਾ ਉਹਦੀ ਆਵਾਜ਼ ਵੀ ਸੁਣ ਲੈਂਦੇ ਹੋ ਅਤੇ ਇਹਨਾਂ ਸ਼ਾਇਰਾਂ ਨੂੰ ਵੀ ਸੁਣੋ ਅਤੇ ਅੱਜ ਤਸ਼ਰੀਫ਼ ਲਿਆਏ ਨੇ ਜਨਾਬ ਗੋਗਾ ਪਸਰੂਰੀ ਸਾਹਿਬ ਇਹਨਾਂ ਦੇ ਬਾਰੇ ਮੈਂ ਇੱਕ ਛੋਟਾ ਜਿਹਾ ਮਕਤਾ ਪੇਸ਼ ਕਰਾਂਗਾ ਮਾਸ਼ਾਅੱਲਾ ਅਰੇ ਕੀ ਕਹਿਣੀ ਮੇਰੀ ਫੁੱਲਾਂ ਵਾਲੀ ਕੁੜਤੀ ਹੋਈ ਵੱਖੀਆਂ ਤੋਂ ਤੰਗ ਵੇ ਵਾਹ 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 ਸੁਭਾਨ ਅੱਲਾਹ ਮੇਰੀ ਫੁੱਲਾਂ ਵਾਲੀ ਕੁੜਤੀ ਹੋਈ ਵੱਖੀਆਂ ਤੋਂ ਤੰਗ ਵੇ ਲਾਈਨ ਹੀ ਕਮਾਲ ਹੈ ਮੂੰਹ ਤੇ ਦੇਖੋ ਕਿੰਨਾ ਕਿੰਨਾ ਜ਼ੰਗ ਵੇ ਜਨਾਬ ਗੋਗਾ ਪਸਰੂਰੀ ਸਾਹਿਬੇ ਸਦਰ ਮੈਂ ਬੜਾ ਮਸ਼ਕੂਰ ਹਾਂ ਕਿ ਤੁਸੀਂ ਮੈਨੂੰ ਐਡੀ ਮਹਿਫਲ ਦੇ ਵਿੱਚ ਮਧੂ ਕੀਤਾ ਨਹੀਂ ਮੈਂ ਬੜਾ ਮਜਬੂਰ ਸੀ ਮੈਨੂੰ ਬੜੇ ਲੋਕਾਂ ਨੇ ਕਿਹਾ ਫਿਰ ਨਾ ਬੁਲਾਇਆ ਤੁਹਾਨੂੰ ਅਤੇ ਬੜੀ ਮੇਰੀ ਖੁਸ਼ਕਿਸਮਤੀ ਆ ਕਿ ਐਡੇ ਐਡੇ ਅੱਛੇ ਸ਼ਾਇਰਾਂ ਦੇ ਵਿੱਚ ਅੱਜ ਮੈਨੂੰ ਵੀ ਆਪਣਾ ਕਲਾਮ ਸੁਣਾਉਣ ਦੀ ਜਿਹੜੀ ਇੱਕ ਮੌਕਾ ਮਿਲਿਆ ਵੇ ਜੀ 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 ਅਤੇ ਸਭ ਤੋਂ ਪਹਿਲਾਂ ਨਾਜ਼ਰੀਨ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਇਹ ਸਿਰਫ ਸ਼ਾਇਰ ਹੀ ਨਹੀਂ ਇਹ ਬੈਂਕ ਦੇ ਵਿੱਚ ਮੁਲਾਜ਼ਮ ਸਨ ਔਰ ਇਹਨਾਂ ਦੀ ਸ਼ਾਇਰੀ ਦੀ ਵਜ੍ਹਾ ਤੋਂ ਉਹਨਾਂ ਨੇ ਕੱਢ ਦਿੱਤਾ ਸ਼ਾਇਰੀ ਨਾਲ ਇਹਨਾਂ ਨੂੰ ਇੰਨੀ ਮੁਹੱਬਤ ਹੈ ਇਹਨਾਂ ਨੇ ਬੈਂਕ ਛੱਡ ਦਿੱਤਾ ਹੈ ਸਾਬੇ ਸਦਰ ਆਪ ਕੀ ਇਜਾਜ਼ਤ ਹੈ ਔਰ ਮੇਰੇ ਸਾਥ ਬਜ਼ੁਰਗ ਸ਼ਾਇਰ ਵੀ ਬੈਠੇ ਹੈ ਬਿਸਮਿਲ੍ਲਾ ਬਿਸਮਿਲ੍ਲਾ ਮੇਰੇ ਸੀਨੀਅਰ ਹੈ ਮੈਂ ਇਨਕੀ ਵੀ ਬੜੀ ਰਿਸਪੈਕਟ ਕਰਤਾ ਹੂੰ ਹਾਂਜੀ ਆਪ ਸਭ ਕੀ ਇਜਾਜ਼ਤ ਸੇ ਜੀ ਇੱਕ ਦੋ ਕਤੇ ਪੇਸ਼ ਕਰਤਾ ਹੂੰ ਕਤੇ ਵੀ ਬੀਵੀ ਕੋਲੋਂ ਡਰ ਲੱਗਦਾ ਏ ਬੀਵੀ ਕੋਲੋਂ ਡਰ ਲੱਗਦਾ ਏ ਕੀ ਬਾਤ ਤੁਹਾਨੂੰ ਉਹਨੂੰ ਲੱਗਦਾ ਹੋਣਾ ਅੱਛਾ ਤੁਹਾਨੂੰ ਬੀਵੀ ਕੋਲੋਂ ਡਰ ਲੱਗਦਾ ਏ ਦੋਜ਼ਖ ਵਰਗਾ ਘਰ ਲੱਗਦਾ ਏ ਓਏ ਹੋਏ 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 ਕਿਆ ਕਿਆ ਕਹਿਣੇ ਕੀ ਵਜ੍ਹਾ ਵਜ੍ਹਾ ਕੀ ਵਜ੍ਹਾ ਵਜ੍ਹਾ ਕਿਆ ਆਖਰਤ ਵਰਗਾ ਸ਼ੇਰ ਸੁਣਾਇਆ ਕਿਆ ਬਾਤ ਹੈ ਹਾਏ ਹਾਏ ਤੈਨੂੰ ਦੁਨੀਆ ਤੋਂ ਹੀ ਮਿਲ ਗਈ ਦੋਜ਼ਖ ਬੀਵੀ ਕੋਲੋਂ ਡਰ ਲੱਗਦਾ ਏ ਦੋਜ਼ਖ ਵਰਗਾ ਘਰ ਲੱਗਦਾ ਏ ਤੇ ਕਾਬਲੇ ਗੌਰ ਸ਼ੇਰ ਹੈ ਤੁਹਾਡੀ ਨਜ਼ਰ ਕਰਦਾ ਬਾਬਾ ਜੀ ਤੁਹਾਡੀ ਨਜ਼ਰ ਵੀ ਉਹਨਾਂ ਦੀ ਨਜ਼ਰ ਕਮਜ਼ੋਰ ਆ ਤੁਸੀਂ ਮੈਂ ਦੇਖ ਤੇ ਉਹਦਾ ਮਾਰਿਆ ਛੱਡਵਾਂ ਛਿੱਤਰ
छठवां छित्तर मेरे माथे पर लगदा है। वाह वाह वाह, क्या निशाना है भाभी उन्हां दा। भाभी उन्हां को क्रिकेट खेलदे ने, अच्छे करदी है, बेहतरीन मारदी है। निशाना देखो जी, क्या माथे लगता है। और एक आद और मेरे पास कता है। नंबर तुसी किदा रखे है? अच्छा, शायरी है। शायरी। जी जी जी, मौसम दे हवाले ना। हाँ जी, सदर आप जिस तरह एक दो कते मैं कह ने दो शेर जी जी ताड़ी नज़र कर दा। ते आ बास्केट भी तुसी भाभी दी पाए हो? मैं लखनऊ तक ही जैकेट लैके गया। मैं भाभी नु भी एक प्रोग्राम च पाए देखया है। नहीं नहीं, वो होर सी, वो कलर होर सी, वो प्रोग्राम भी होर सी। पी मौसम ठंडा ठीक नहीं हुंदा। आए हाय हाय, मौसम ठंडा ठीक नहीं हुंदा। मौसम ठंडा ठीक नहीं हुंदा हुंदा ते बंदा रंडा ठीक नहीं हुंदा। रंडा ठीक नहीं हुंदा। हाय हाय हाय, मौसम ठंडा ठीक नहीं हुंदा ते बंदा रंडा ठीक नहीं हुंदा। बेशक बेशक, पाला पाला तू एक अद्धी जैकेट पाई है ना। अच्छा शेर है ते पाला तू एक अद्धी जैकेट इना लंडा ठीक नहीं हुंदा। हाय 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 हाय, सुभान अल्लाह सुभान अल्लाह। क्या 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 लंडे च वड़े हो तुसी, कट करके लंडे च वड़े हो। क्या गंढ बोली आ, हा हा हाय हाय, क्या बात। मेहरबानी मेहरबानी, मेरे आसे पासे तूफान ही तूफान आए थे, लंडे का इस्तेमाल अच्छा किया। मैं कथा आपकी नजर करता हूं। जी जी, बीवी के हवाले से मैं कुछ ज्यादा जाहिर है, जाहिर है, जाहिर है कि मतलब मसलन मैं आपकी नजर करता हूँ। एक एक शेर उर्दू की। जी जी जी, मेरी बीवी देखने में तो देविया भारती है। हैं जी, वो तो मर नहीं गई जी। मेरी दूसरी की गल कर रहे हैं। अच्छा, दो नंबर की थी। अच्छा, देविया भारती। मेरी बीवी देखने में तो देविया भारती है, भारती है। मेरे सिर अड्डियां वाली जुतियां मारती है। भाभी जो जुतियां की दुकान पर काम करती है, 24 घंटे जुतियां का इस्तेमाल हो रहा है। हाई ब्लड प्रेशर होता ना। अच्छा ना, मैं जब बचाओ बचाओ की आवाजें देता हूँ। वाह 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 वाह, हाँ हाँ, की बच रहे हैं। बहुत अच्छे बहुत अच्छे, ताड़ा बचना ही दस रहे हैं। क्या कहने, ओ वाह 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 वाह। मैं जब बचाओ बचाओ की आवाजें देता हूँ, किस्मत मेरी गुस्से में वो और भी मारती है। अच्छा कर दी, अच्छा कर दी। तो साहब सदर, एक एक गजल मैं आपकी नजर और करता हूँ। जुतियां वाले पासे फारग होके तो फिर तो, और मैंने आगे भी फोटो भाभी दी है। नहीं जी नहीं, बाबा जी ताड़ी मर गई, हूँ लोगों की वेखण दे। और साहिब सदर एक, एक ओ मैं सदर सुदर कोई सदर नहीं पाई, पहले सदरा ने की कर लिया, मैं की कर लेना। तू मुगलपुरा पाई अपने, अपने वक्त दा मुगलपुरा। सदर सदर ओ ही ने। मैं तो किबला मैं आपकी नजर करता हूं। ये बात ये बात, मेरी गजल का अनुवान है मैं नहीं नाना। ये अनुवान नहीं है, तेरी जिद है। क्यों नहीं नाना वजह? ये चवलपुणा जी अनुवान है किबला। अच्छा अनुवान है, मैं कह चवलपुणा जी ते करोन आ गया है। मेरी गजल दा नवान भी मैं नहीं नाना। वाह वाह वाह, पानी दा बचाओ, इस तरह जिदा जड़ा नहीं नहाएगा तो फिर ही डैम बनेगा ना। आस्ता आस्ता, अब्बा भावे सद लै थाना मैं नहीं नाना। अरे वाह वाह रे वाह, क्या बात है। भावे सद लै थाना मैं नहीं नाना। अच्छा, मैं छोटी बहर दा नाना है, छोटी बहर दा, थोड़ा बल्कि छोटी नहर दा नाना है। मैं बुजुर्ग शायर, मैं आपका बड़ा एहतराम करता हूँ। मैं आपकी नजर फिर शेयर करता हूँ। आप दोबारा करें के अब्बा भावे सदला थाना मैं नहीं नाना,
ਮੈਂ ਇਦਾਂ ਨਹੀਂ ਜਾਨੋ ਜਾਣਾ ਮੈਂ ਨਹੀਂ ਨਾਣਾ ਬਰਫ ਦੇ ਵਾਂਗੂ ਜਾਪਦੀ ਏ ਸਾਬਣ ਦੀ ਟਿੱਕੀ ਅਰੇ ਵਾਹ ਕਿਆ ਇਸਤੇਮਾਲ ਕੀਤਾ ਹੈ ਬਰਫ ਦਾ ਤੇ ਸਾਬਣ ਦਾ ਬਰਫ ਦੇ ਵਾਂਗੂ ਜਾਪਦੀ ਏ ਸਾਬਣ ਦੀ ਟਿੱਕੀ ਮੈਂ ਤੇ ਇਹਨੂੰ ਹੱਥ ਨਹੀਂ ਲਾਉਣਾ ਮੈਂ ਨਹੀਂ ਨਾਉਣਾ ਵਾਹ ਵਾਹ ਕਿਆ ਜ਼ਿੱਦ ਲਾਈ ਬੱਚੇ ਨੇ ਬਹੁਤ ਅੱਛੇ ਮੈਂ ਆਪਕੋ ਨਜ਼ਰ ਕਰੂੰਗਾ ਇਨਸ਼ਾਅੱਲਾ ਸਾਬਣ ਦਿਓ ਇਹਨੂੰ ਕੀ ਹੈ ਵੀ ਹੈ ਸਾਰੇ ਪੈਸੇ ਨਾ ਕੱਢੋ ਵਾਪਸ ਵੀ ਜਾਣਾ ਮੈਨੇ ਆਜ ਤੱਕ ਕਭੀ ਕਿਸੇ ਕੋ ਪੈਸੇ ਨਹੀਂ ਦੀਏ ਔਰ ਆਪਕੋ ਵੀ ਨਹੀਂ ਕਿਆ ਕਹਿ ਮਾਸ਼ਾਅੱਲਾ ਸੀਨੀਅਰ ਹੈ ਅਬ ਲਗੇ ਵੀ ਹੈ ਮੈਨੂੰ ਸੀਨੀਅਰ ਮਾਸ਼ਾਅੱਲਾ ਤੱਤਾ ਵੀ ਕਰ ਲਈਏ ਪਾਣੀ ਪਾਣੀ ਹੁੰਦਾ ਹਾਏ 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 ਤੱਤਾ ਕਰ ਲਈਏ ਪਾਣੀ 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 ਹੁੰਦਾ ਇਹ ਗੱਲ ਸੁਣ ਕੇ ਵੀ ਬੰਦਾ ਪਾਣੀ ਪਾਣੀ ਹੁੰਦਾ ਤੱਤਾ ਵੀ ਕਰ ਲਈਏ ਪਾਣੀ ਪਾਣੀ ਹੁੰਦਾ ਮੈਂ ਇਹਨੂੰ ਤੇ ਪਿੰਡੇ ਨਹੀਂ ਪਾਉਣਾ ਮੈਂ ਨਹੀਂ ਨਹਾਉਣਾ ਉਹ ਕੀ ਵਜ੍ਹਾ ਕੀ ਤੈਨੂੰ ਤਕਲੀਫ ਕੀ ਆ ਕਿਉਂ ਨਹੀਂ ਨਹਾਉਣਾ ਤੂੰ ਉਹ ਤੂੰ ਗਲ ਜਾਂਦਾ ਤੇਰੀ ਜੰਗ ਲੈ ਜਾਏਗਾ ਜਾਂ ਕੀ ਆ ਤੂੰ ਖੁਰ ਜਾਏਗਾ ਇੱਕ ਅੱਧੀ ਵਾਰੀ ਨਹਾ ਲਈਦਾ ਹੈ ਜੁੱਤੀਆਂ ਨਾ ਨਹਾਉਣਾ ਜੀ ਔਰ ਅਗਲਾ ਸ਼ੇਰ ਮੈਂ ਆਪਕੀ ਨਜ਼ਰ ਕਰਤਾ ਅਗਲਾ ਵੀ ਇਹੀ ਹੋਣਾ ਕਿ ਅੱਬਾ ਤੇਰੀ ਸਖਤੀ ਸੁਖਤੀ ਅੱਜ ਨਹੀਂ ਚੱਲਣੀ ਵਾਹ ਰੇ ਵਾਹ ਵਾਹ ਸੁਖਤੀ ਜੋ ਹੈ ਨਾ ਉਹ ਠੀਕ ਹੈ ਘਰ ਦੇ ਵਿੱਚ ਕੀ ਆਡਾ ਲਾਇਆ ਪਿਓ ਨਾਲ ਬਹੁਤ ਅੱਛੇ ਬਹੁਤ ਅੱਛੇ ਅੱਬਾ ਤੇਰੀ ਸਖਤੀ ਸੁਖਤੀ ਅੱਜ ਨਹੀਂ ਚੱਲਣੀ ਭਾਵੇਂ ਰੱਖ ਲੈ ਭੁੱਖਾ ਭਾਣਾ ਮੈਂ ਨਹੀਂ ਨਹਾਉਣਾ ਹਾਏ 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 ਕਿਆ ਬਾਤ ਹੈ ਕਿਆ ਬਾਤ ਹੈ ਕਿਆ ਬਾਤ ਹੈ ਭਾਵੇਂ ਰੱਖ ਲੈ ਭੁੱਖਾ ਤੇਰੀ ਸ਼ਾਇਰੀ ਸੁਣ ਕੇ ਮੈਨੂੰ ਲੱਗਦਾ ਤੇਰੇ ਪਿਓ ਨੇ ਨਲਕਾ ਕਟਾਤਾ ਹੋਣਾ ਘਰ ਦੇ ਕਿਉਂਕਿ ਤੇਰੀ ਜ਼ਿੱਦ ਬਹੁਤ ਸਖਤ ਹੈ ਮੈਂ ਕਹਿ ਰਿਹਾ ਕਿ ਪੂਰਾ ਆਪਣੇ ਕੰਮ ਦਾ ਵੱਡਾ ਆਦਮੀ ਮੈਂ ਤੇ ਹਾੜ ਮਹੀਨੇ ਦੀਪਕ ਗਾਵਣ ਵਾਲਾ ਆਹਾ ਹਾ ਹਾੜ ਮਹੀਨੇ ਦੀਪਕ ਗਾਵਣ ਵਾਲਾ ਜਿਨ੍ਹਾਂ ਨੇ ਅੱਗ ਲੱਗ ਜਾਂਦੀ ਹੈ ਬਹੁਤ ਅੱਛੇ ਮੈਂ ਤੇ ਹਾੜ ਮਹੀਨੇ ਦੀਪਕ ਗਾਵਣ ਵਾਲਾ ਮਾਘ ਦੇ ਵਿੱਚ ਮਲਹਾਰ ਨਹੀਂ ਗਾਣਾ ਮੈਂ ਨਹੀਂ ਗਾਣਾ ਵਾਹ ਵਾਹ ਗੋਗਾ ਪਸਰੂਰੀ ਸਾਹਿਬ ਕਿਆ ਪਾਣੀ ਕਾ ਬਚਾਓ ਕਰ ਰਹੇ ਆਪ ਮਿਹਰਬਾਨੀ ਸਰ ਮਿਹਰਬਾਨੀ ਨਹੀਂ ਸੁਣਾ ਇਹ ਕਿਆ ਆਪਨੇ ਲਾਈਨ ਕੀ ਕਹਿ ਦੀ ਹੈ ਨਹੀਂ ਨਹਾਣਾ ਅਰੇ ਵਾਹ ਬੜੇ ਬੜੇ ਵਾਹ ਜੀ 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 ਮਾਸ਼ਾਅੱਲਾ ਮੈਂ ਆਪਕੀ ਨਜ਼ਰ ਸਾਹਿਬ ਸਦਰ ਮੈਂ ਆਪਕੀ ਨਜ਼ਰ ਮੈਂ ਨਹੀਂ ਨਹਾਣਾ ਬਹੁਤ ਅੱਛੇ ਬਹੁਤ ਅੱਛੇ ਆਖਰੀ ਸ਼ੇਰ ਆਪਕੀ ਨਜ਼ਰ ਕਰਤਾ ਹੂੰ ਜੀ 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 ਭੁੱਲ ਗਿਆ ਏ ਪਿਛਲੇ ਸਾਲ ਮੈਂ ਨਹਾਤਾ ਨਹੀਂ ਸੀ ਓਏ ਝੂਠ ਬੋਲਦਾ ਬੇਵਕੂਫਾ ਅਸੀਂ 3 ਸਾਲ ਤੋਂ ਤੇਰੇ ਨਾਲ ਆ ਅੱਲਾ ਨੂੰ ਜਾਣ ਨਹੀਂ ਦੇਣੀ ਤੂੰ ਸ਼ੇਰ ਦੱਸੋ ਜੀ ਲਓ ਮੈਂ ਵੀ ਕਮਾਮ ਸ਼ਹਿਰਾ ਉੱਠਦਾ ਕਿਉਂ ਨਹੀਂ ਗਾ ਉਹ ਤੂੰ ਪਿਛਾਰੇ ਚੌਂਜੀ ਆ ਗਿਆ ਸਾਡੇ ਸਦਰ ਮੈਂ ਆਪਕੀ ਨਜ਼ਰ ਦੁਬਾਰਾ ਅਰਸ਼ਾਦ ਕਰਤਾ ਹੂੰ ਅੱਛਾ ਅੱਛਾ ਇਹ ਅਰਸ਼ਾਦ ਆਪਨੇ ਕਹਿਣਾ ਲੇਕਿਨ ਮੈਂ ਖੁਦ ਕਹਿ ਦੇਤਾ ਅਰਸ਼ਾਦ ਅਰਸ਼ਾਦ ਚਲੋ ਜੀ ਮੈਂ ਵੀ ਅਰਸ਼ਾਦ ਕਹਿ ਦੇਤਾ ਹੂੰ ਕਿਆ ਖੁਸ਼ ਭੁੱਲ ਗਿਆ ਏ ਪਿਛਲੇ ਸਾਲ ਮੈਂ ਨਹਾਤਾ ਨਹੀਂ ਸੀ ਹੋ ਸਕਦਾ ਸਾਨੂੰ ਯਾਦ ਨਹੀਂ ਨਹੀਂ ਭੁੱਲ ਗਿਆ ਏ ਪਿਛਲੇ ਸਾਲ ਮੈਂ ਨਹਾਤਾ ਨਹੀਂ ਸੀ ਨਹੀਂ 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 ਇਹਦਾ ਮੈਂ ਦੁਬਾਰਾ ਲੈਣ ਦੀ ਨਜ਼ਰ ਕਰਦਾ ਭੁੱਲ ਗਿਆ ਏ ਪਿਛਲੇ ਸਾਲ ਮੈਂ ਨਹਾਤਾ ਨਹੀਂ ਸੀ ਬਹੁਤ ਜਦ ਤਿੱਕਰ ਇਸ ਠੰਡ ਨਹੀਂ ਜਾਣਾ ਮੈਂ ਨਹੀਂ ਨਹਾਉਣਾ ਵਾਹ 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 ਕਿਆ ਕਹਿਣੇ ਕਿਆ ਕਹਿਣੇ ਆਪਕੀ ਜਿਲਦ ਹੀ ਬਤਾ ਰਹੀ ਹੈ ਕਿ ਮੈਂ ਨਹੀਂ ਨਹਾਉਣਾ ਨਹੀਂ ਨਹਾਤੇ ਜੀ ਅੱਜ ਜਿੱਦ ਘਰ ਬੈਠੇ ਤੂੰ ਅੱਜ ਇੱਥੋਂ ਸੁੱਕਾ ਨਹੀਂ ਜਾਣਾ ਤੈਨੂੰ ਮੈਂ ਆਪਣੇ ਹੱਥੀਂ ਨਵਾਉਣਾ ਠੀਕ ਹੈ ਮਾਸ਼ਾਅੱਲਾ ਮਾਸ਼ਾਅੱਲਾ ਗਨ ਪੁਆਇੰਟ 'ਤੇ ਤੈਨੂੰ ਮੈਂ ਨਲਕੇ 'ਤੇ ਲੈ ਕੇ ਜਾਣਾ ਵੇਖਾਂਗਾ ਮੈਂ ਤੂੰ ਕਿੱਦਾਂ ਨਹੀਂ ਨਹਾਉਣਾ ਅਸੀਂ ਤੋਂ ਮੰਗਾਇਆ ਅਸੀਂ ਫੱਟਾ ਲੰਮਿਆਂ ਪਾ ਕੇ ਤੈਨੂੰ ਨਵਾਉਣਾ ਤੂੰ ਤਾਂ ਕਹਿਣਾ ਮੈਂ ਨਹੀਂ ਨਹਾਉਣਾ ਕਥਾ ਕਲਾਮੀ ਮਾਫ ਮੈਂ ਤੁਹਾਨੂੰ ਇੱਕ ਕਥਾ ਪੇਸ਼ ਕਰਨਾ ਮਿਹਰਬਾਨੀ ਇਹਦੇ 'ਚ ਨਸੀਹਤ ਆ ਕਿ ਪਹਿਲਾ ਡੱਬਾ ਔਖਾ ਹੁੰਦਾ ਪਹਿਲਾ ਡੱਬਾ ਔਖਾ ਹੁੰਦਾ ਅੱਗੋਂ ਨਹਾਉਣਾ ਤੇ ਸੌਖਾ ਹੁੰਦਾ ਵਾਹ ਵਾਹ ਇਹ ਸਨ ਗੋਗਾ ਪਸਰੂਰੀ ਸਾਹਿਬ ਜਿਨ੍ਹਾਂ ਨੇ ਨਾ ਨਹਾਉਣ ਦੀ ਕਸਮ ਖਾ ਲਈ ਏ ਅਤੇ ਆਪਣੀ ਜ਼ਿੰਦਗੀ 'ਚ ਇਹ ਕਦੀ ਨਹੀਂ ਨਹਾਉਣਗੇ ਇਨਸ਼ਾਅੱਲਾ ਇਹਨੂੰ ਨਿੰਮ ਦੇ ਪੱਤੇ ਪਾ ਕੇ ਜਾਂ ਬੇਰੀ ਦੇ ਪੱਤੇ ਪਾ ਕੇ ਨਵਾਇਆ ਜਾਏਗਾ ਉਹਨਾਂ ਦਾ ਹੀ ਸੋਚ ਲਾ ਫਿਰ ਹੀ ਨਾਲ ਆ ਕਿਸੇ ਬੱਚੇ ਨੇ ਚੁੰਮੀ ਲੈਣੀ ਹੁੰਦੀ ਤੇਰੀ ਅਗਲੇ ਸਾਡੇ ਸ਼ਾਇਰ ਨੇ ਜੀ ਬੜੇ ਅੱਛੇ ਮਖਮੂਰ ਤੂਫਾਨੀ ਸਾਹਿਬ ਇਹਨਾਂ ਦਾ ਕਬਾੜ ਦਾ ਕਾਰੋਬਾਰ ਏ
अज तक जिनी भी शायरी है इन्होंने उतों ही इकट्ठी की है। और जो भी इन्हों की शॉप पर असी गए हाँ ये बह के वो शायरी के विचों गज़लां अलहदा मकते अलहदा नज़मां अलहदा तो शायरी अलहदा अलहदा करते हैं। साहब सदर मैंने सारी जिंदगी शायरी की है माशाल्लाह बेशक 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 और शायरी को अपना उड़ना बिछाना बताया है। वाह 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 क्या फी बिछाना हां तो शेर मैंने जो भी कहा है आजाद कहा है बिल्कुल आजाद कश्मीर अल जाके और मेरे पास टाइम नहीं है तो की गल घड़ी खराब है टाइम नहीं सही नु लाओ घर रखो इनु ला नहीं तो लगे टाइम ही नहीं है तो फिर दफा करो इन तो डॉक्टरों ने भी कहा भी को टाइम नहीं है बस यदि खिदमत करो जवाब देता उन्होंने इन्हें अगों बड़े जवाब दिते फिर उन्होंने भी आके देना ही माशाल्लाह जी माशाल्लाह आप ठीक कहते हैं सब डॉक्टर मुझे बुलाते हैं हाँ। वकील बुलाते हैं जज बुलाते हैं हर फहम उतराक वाला आदमी मुझे बुलाते हैं बस घर दे नहीं बुलाते तो थानू असी खरे किस तरह बुलाया ये जरा आवाम नु तुसीं दस्सते हो तो आजाद शायरी मैंने बड़ी फिल्मों के गाने लिखे बहुत अच्छे बहुत अच्छे मगर वो फिल्में बन नहीं सकी आज तो तुसी गाने लिखे से फिर क्यों फिर कितों बनने तो बड़े बड़े आर्टिस्टों ने मुझे कहा कि आप कमाल लिखते हैं आप इधर ना आया कर तो पहला मैं आपकी खिदमत में शेर अर्ज करता हूँ आजाद नज़म है गालिब से मुतासर होकर मैंने ये नज़म कही है हाय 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 तो गालिब मेरे एक किस्म के उस्ताद है गालिब रूहानी गालिबन रूहानी गालिबन गालिबन तो अर्ज किया है अकले सलीम फहमो अदराक अकले सलीम फहमो अदराक काकले मुश्किल ज़बीने दिल नवाज अकले सलीम फहमो अदराक अकले सलीम फहमो अदराक दिल नशी जब वो चला था गुंगट के ओर से जब वो चला था वाह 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 की ओर से वो मेरा दिल ले गए बागबाने नातवा वाह वाह क्या कहने क्या तुमको समझ आई वाह वाह तो कही जाओ बहुत अच्छे मुकर्रर वाह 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 माशाल्लाह ये मेरी जिद है जिसने मुकर्रर कहा है मैंने उसको मुकर्रर किया है जी तो एक तो बात करनी कि मुझे ये वावा से आज आपका टाइम मुकर्रर हो चुका है मैंने सारी जिंदगी शायरी लिखी नहीं इन्हें लिखना भी नहीं आता माशाल्लाह वाह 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 क्या कहने मैं आपको वो शेर सुनाता हूँ जिस पे शायरों ने मुझे चीतर मारे थे सुने जी जी ये आप लोग जौक वाले लोग जौक वाले जी जौक वाले भाई वो अपना क्या नाम है मैं जौक वाला हूँ ये शबाज चौक वाला है तो मैं अर्ज करता हूँ जी लिया जो नाम उसने मेरा किसने लिया जो नाम उसने मेरा थाने में घूंघट की ओट में घूंघट की ओट में चलती हुई पगडंडी पगडंडी और वो गड़ा उसका ठाना गड़ा क्या बात है जी सोनी का भरा लगा माशाल्लाह घड़ा नाम लेते हैं नाम लेते हैं मेरा सरे बजम वो चांद से बातें करते हैं और मुझे से चलते हुए दरिया पे रेत के दरिया से निकलता वो सांप फुनकारता हुआ एक तक चूलस्तान वाली शायरी चली गई है सारे मेरा ख्याल है शायर दे ना सिर च सट लग गई है मैं तो नेशनल ज्योग्राफी दा लगदा कि कित्थे चूलस्तान पा लिया निकला जो सांप पनकारता हुआ वो दिल नशी आंखे सर नगुए मैं अकेले काश आए दिल नवाज लुट लिया पिछले बार भी तुसी लुटिया सी जिदे च छे बटुए तुहाडी जेब चो निकले सी वाह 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 काकले मुश्किल
जड़ी बूटी समझ रहा पांच तोले वो काकले मुश्की ये तीन तोले नीली आंखें ये किदियां सबज दुपट्टा सबज दुपट्टा कसूर की बेहतरीन जूती कसूर पहुंच गए मोची भी लगे मेनू हल्के जे वो चलती ट्रेन वो चलती ट्रेन कसूर की जूती और चलती ट्रेन चलती ट्रेन सूरज का उभरना मोहब्बत के साथ ऐसे मुझे देखना जैसे को कोई तूफान आ गया है मक्ता मक्ता आ गया तूफान कराओ तूफान सदर पुर कराओ और जी पुर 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 नहीं पुर नहीं मैं अब आया हूँ आपके दो घंटे लूंगा हैं जी तो भाई तनु कर कोई काम नहीं काम छोड़ गया तू मेरा ओढ़ना बिछौना मैंने बताया शायरी है शायरी है जब मैं किसी के घर जाता हूँ घर कोई गद्दा है नहीं रजाई है नहीं कोई मंजी है नहीं ओढ़ना बिछौना था डर सुबह का नाश्ता माशाल्लाह किसे दे पल्ले दोपहर का लंच किसी की तरफ शाम का खाना दाता साहब और बार बार पान खाना मेरी आदत है ये मेजबान का फर्ज है अच्छा वो मेजबान थे मोहब्बत में सरे बज़्म आ गए वो मेजबान थे सरे बज़्म आ गए और बारात निकल के वो चल पड़ी लो जी वाजी वाले पै गए जी बेच पै गए जी पै गए बारात चल पड़ी है मेरे दिल के तार तार छेड़ने मेरे दिल दे तार बजे बार बार माशाल्लाह माशाल्लाह वाह सानू शेर सुना के साडी माता भाई आप सीनियर भी हो और मुझे आपकी शायरी पागल भी लगते हैं देखे मेरी बात सुने आपकी शायरी को मैं नहीं मैं और सुनना पड़ेगा आपकी शायरी समझने के लिए ना कम से कम इंसान को पागल होना पड़ेगा ये आपके बस का है मैं नहीं सुनाना है अच्छा लिखा जो नाम उसने ये फिर उन्हें लिखा यार पेंसिल ही नहीं मुकन रही ओदी साहब यार ओदे कोलो फड़ लो कुछ और ना लिख दबे लिखा जो नाम उसने मेरा हां बंवरों के साथ साथ ले बंवरों के एक करियाने वाले दी गल करदा जेड़ा धार लिखदा वा आहो लिखा जो नाम उसने मेरा बंवरों के साथ जुगनू टमटमाए ओहो जुगनू टमटमाए की जुगनू दा इस्तेमाल कीता तुसी दिने देखो जी गोगा चिश्ती साहब आप समझते हैं जुगनू क्या होता है क्या होता है वो टिमटमाता है जगता है उसको बिल भी आता है वो जो लाइट जलती है उसकी वो सेल डलता है उसमें नहीं सेल नहीं वो पोस्ट पेड होता है अच्छा पेस्ट पोर्ट पोस्ट पेड जिदा फोन होता है नखलो की बातें बहारा आखिरी शेर आखिरी सुना दे मुझे ਇਹਨਾਂ ਦਾ ਜਿਹੜਾ ਪਹਿਲਾ ਸੀ ਨਾ ਉਹ ਆਖਰੀ ਸੀ ਮੇਰੇ ਹਿਸਾਬ ਨਾਲ ਤੇ ਕਿਬਲਾ ਉਹ ਮੈਨੇ ਔਰ ਵੀ ਅੱਗੇ ਵੀ ਮੈਨੇ ਪੜਨੇ ਜਾਣਾ ਇਹ ਮੇਰੀ ਡਿਊਟੀ ਨਹੀਂ ਆਪਕੀ ਡਿਊਟੀ ਜਾਣਾ ਇਹ ਨਹੀਂ ਜਾਣਾ ਆਪਨੇ ਮੇਰਾ ਸ਼ੇਰ ਸੁਣਨਾ ਅੱਛਾ ਬਾਬਾ ਜੀ ਇਸ ਵਕਤ ਸਾਡੇ ਨਾਲ ਪੰਜਾਬ ਦੇ ਲੋਕ ਵੀ ਸਾਨੂੰ ਦੇਖ ਰਹੇ ਨੇ ਤੇ ਕੋਈ ਪੰਜਾਬੀ ਪੇਸ਼ ਕਰੋ ਹਾਂ ਪੰਜਾਬੀ ਲਿਖੀ ਮੈਨੇ 300 ਗਜ਼ਲ ਪੰਜਾਬੀ ਗੀਤ ਮੇ ਲਿਖੇ ਹੋਏ ਹੋ 300 ਗੀਤ ਲਿਖੇ ਮੈਂ 300 3 ਪਾ ਕੇ ਦੋ ਸਿਫਰੇ ਅੱਗੇ 300 ਹਾਂ 300 ਔਰ 2500 ਗੀਤ ਲਿਖੇ 28,500 ਪਾ ਕੇ ਅੱਗੇ ਗੀਤ ਲਿਖੇ 25,000 ਟੱਪੇ ਲਿਖੇ ਵਾਹ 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 ਇਹਦੇ ਹੁਣ ਕੌਣ ਟੱਪੇ ਅਜੇ ਸਬਰ ਮੈਂ ਪਲੀਜ਼ ਮੈਂ ਅੱਗੇ ਵੀ ਪੜਨਾ ਵਾ ਤੇ ਇਹਨਾਂ ਨੂੰ ਪੁਰ ਕਰਾਓ ਚਲੋ ਤੁਸੀਂ ਥੋੜਾ ਜਿਹਾ ਅੱਗੇ ਹੋ ਕੇ ਪੜ ਲਓ ਅੰਤ ਕੀਤਾ ਹੈ ਅੱਛਾ ਜੀ ਲੁੱਟੀਆਂ ਬਹਾਰਾਂ ਆਈਆਂ ਬਹਾਰਾਂ ਅੱਛਾ ਇਹਨਾਂ ਦੇ ਸ਼ਾਇਰੀ 'ਚ ਲੁੱਟਣ ਲਟਾਉਣ ਬਹੁਤ ਆ ਰਿਹਾ ਕਿਸੇ ਡਾਕੂ ਦਾ ਪੇਟਾ ਲੱਗਦਾ ਲੁੱਟੀਆਂ ਬਹਾਰਾਂ ਆਈਆਂ ਬਹਾਰਾਂ ਸਰਦਾਰਾਂ ਦੇ ਸਿਰ ਦੇ ਉੱਤੇ ਵਾਹ ਗੰਨੇ ਦੀਆਂ ਪੰਡਾਂ ਚੁੱਕ ਕੇ ਟੁੱਟ ਪਈਆਂ ਮੁਟਿਆਰਾਂ ਜਿੰਨਾ ਖਾਧੀਆਂ ਕਾਚਰਾਂ ਟੇਡੂਨਾਂ ਦੇ ਪੀੜ ਚਾਹ ਹੋਏ ਤੂਫਾਨੀ ਤੇਰੇ ਦਿਲ ਦੇ ਮੁਹੱਬਤ ਕਾ ਸਮੁੰਦਰ ਏ ਹੈ ਲੈ ਅਗੋਰ ਦੂ शाबाश बहुत अच्छे गुड
ਔਰ ਬਾਕੀ ਦੀ ਸ਼ਾਇਰੀ ਇਹ ਕੱਲ੍ਹ ਆਪਣੀ ਕਬਾੜ 'ਚੋਂ ਕੱਢਣਗੇ ਅਤੇ ਫਿਰ ਜਨਾਬ ਦੇ ਇਹ ਇਹਨਾਂ ਦਾ ਕੋਈ ਕਸੂਰ ਨਹੀਂ। ਅਸਲ ਦੇ ਵਿੱਚ ਜਦੋਂ ਕਬਾੜ ਦੇ ਵਿੱਚ ਸ਼ਾਇਰੀ ਆਉਂਦੀ ਹੈ ਨਾ, ਕਿਸੇ ਦਾ ਫਿਕਰਾ ਅੱਗੇ ਪਾਟਾ ਹੁੰਦਾ, ਕਿਸੇ ਦਾ ਪਿੱਛੇ ਪਾਟਾ ਹੁੰਦਾ, ਕਿਸੇ ਦੀ ਨਜ਼ਮ ਇੱਧਰ ਹੋਈ ਹੁੰਦੀ, ਇਹ ਸਾਰੀਆਂ ਜੋੜ ਕੇ ਪੇਸ਼ ਕਰਦੇ ਨੇ, ਇਹਨਾਂ ਦੀ ਬੜੀ ਮਿਹਰਬਾਨੀ ਹੈ। ਭੱਟੀ ਮਿਰਜ਼ਾ ਸਾਹਿਬਾ ਆਹੋ ਕੱਲ੍ਹ ਇਹਦੇ ਆ ਲਾਏ ਸਨ ਅਤੇ ਇਹਨੂੰ ਕਹਿ ਕੇ ਗਏ ਸਨ ਕੋ ਹਯਾ ਕਰ। ਨਾਜ਼ਰੀਨ, ਇਹਦੇ ਨਾਲ ਹੀ ਸ਼ਾਇਰੀ ਦਾ ਵਕਤ ਖਤਮ ਹੋਇਆ, ਅਗਲੀ ਸ਼ਾਇਰੀ ਨਾਲ ਫਿਰ ਮੁਲਾਕਾਤ ਹੋਏਗੀ। ਮੇਰੇ ਨਾਲ ਸਨ ਆਪਣਾ ਗੋਗਾ ਪਸੂਰੀ ਔਰ ਤੂਫਾਨੀ ਸਾਹਿਬ। ਅਗਰ ਆਪ ਹਮਾਰੀ ਮਜ਼ੀਦ ਵੀਡੀਓਜ਼ ਦੇਖਣਾ ਚਾਹਤੇ ਹੈ ਤੋ ਹਮਾਰਾ ਚੈਨਲ ਸਬਸਕ੍ਰਾਈਬ ਕਰੇਂ ਔਰ ਬੈਲ ਆਈਕੋਨ ਦਬਾ ਦੇ, ਐਸੇ ਕਰਕੇ।